भाई साहब भाई सुखजीवन सिंह जी चंडेर आप जी ने गुरबाणी का कीर्तन करके निहाल करेंगे। वाहिगुरू जी का खालसा वाहिगुरू जी की फतह। वाहिगुरू वाहिगुरू ਵਾਹਿਗੁਰੂ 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 ਵਾਹ ਸਾਰੇ ਜਪੋ ਜੀ ਵਾਹਿਗੁਰੂ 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 ਵਾਹ गुरु जिना न विसर नाम से कने जिना न विसर नाम से कने भेद न जानो मोल साई जेहिया एदी कट करियो हारमोनियम दी जिना न विसरे नाम से कन्हैया कन्हैया भेद न जानो मोल साई जेहिया जिना न विसर कन्हैया भेद न जानो मूल साई जेहिया मन तन होए निहाल तुम संग पेटिया सुख पाया जन प्रसाद दुख सब मेटिया मन तन होए निहाल तुम संग पेटिया सुख पाया जन प्रसाद दुख सब मिटिया जिना न विसरे नाम से कन्हैया कन्हैया भेद न जानो मूल साई जेहिया जिना न विसरे नाम से कन्हैया कन्हैया भेद न जानो मूल साई जेहिया जेते खंड ब्रह्मांड उदारे तिन खे जिन मन बुठाया आप पूरे भगत से जेते खंड ब्रह्मांड उदारे तिन खे जिन मन बुठाया आप पूरे भगत से जिना न विसरे नाम से कन्हैया कन्हैया भेद न जानो मूल साई जेहिया जिना न विसरे नाम से कन्हैया कन्हैया भेद न जानो मोल साई जेहिया
जिसनु मन्ने आप सोई मानिए परगट पुरख परवान सब ठाई जानिए जिसनु मन्ने आप सोई मानिए परगट पुरख परवान सब ठाई जानिए जिना न विसरे नाम से कन्हैया कन्हैया एद न जानो मूल साई जेया जिना न विसरे नाम से कन्हैया कन्हैया एद न जानो मूल साई जेया दिन सरण आराध संभाले साहसा नानक की लोचा पूर सच्चे पातशाह दिन सरण समाद संभाले साहसा नानक की लोचा पूर सच्चे पातशाह जिना न विसरे नाम से कन्हैया कन्हैया एद न जानो मूल साई जेया जिना न विसरे नाम से कन्हैया कन्हैया पेद न जानो मूल साई जेया पेद न जानो मूल साई जेया पेद न जानो मूल साई जेया जब ते शरण तुम्हारी आए जब ते शरण तुम्हारी आए तब ते दोख गए जब ते शरण तुम्हारी आए तब ते दोख गए जब ते शरण तुम्हारी आए तब ते दोख गए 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 जब ते शरण तुम्हारी आए तब ते दोख गए जब ते शरण तुम्हारी आए परम सत्कार योग गुरु साहिबां दी हजूरी अंदर विराजमान समूह सिख संगतां आओ एक बार ते कहण ते फतेह दा जवाब फतेह जी बख्शिश करो जी वाहेगुरु जी का खालसा वाहेगुरु जी की फतेह। गुरु साहब ने बड़ी वड्डी रहमत कीती है अपनी गोद दा आनंद माणिया गुरु ने रहमत कीती है अपनी गोदी च बिठाया होया है ये बड़ी वड्डी गल है। गुरु दी हजूरी च आ जाना बहुत वड्डे भागां दी निशानी है जी। हरेक बंदा गुरु दी हजूरी च नहीं आ सकदा। कईयां दा सुभाव हुंदा है भी चलो आपां चलदे आ अज प्रोग्राम रखिया है गुरद्वारा वालिया ने भी नाले सैर हो जू नाले लंगर छकियो ने अगो सदना हो इदा दे भी कई हुंदे ने
मैं इदा नहीं कहता भी लंगर नहीं छकना चाहिए। तन का भोजन मन का भोजन दो भोजन ने जी। एक तन का भोजन है जेले असी बड़े जागरूक हाँ, तीन तीन टाइम प्रशादा छकते हाँ, कोई गल नहीं भावें चार टाइम छको, महाराज ने बड़ा दिता है। बाकी राजा साहब के अस्थाना तो 24 घंटे लंगर चलता रहता, इतने किसी गल की कमी है ही नहीं। अगो सतनाम इतने का साध संगत जी एक आनंद वरसिया पिया है। और तन का भोजन बंदा सवेर दी प्रशादा छकता छकता कहता है भगवान ने दोपहर नू की बनाना है, दोपहर का छकता छकता कहता जी शामा नू की प्रोग्राम है। मैं इदा नहीं कहता प्रशादा ना छको भाई, तीन टाइम प्रशादा छक लिया, जप जी साहब का पाठ ही नहीं किया। गो सतनाम मन तो भुखा ही है ना, मन जिदा तन नू भोजन की लोड़ है तो मन नू भजन की लोड़ है, तो मन नू असी भजन कित्थे दिने, मन नू तो गंदे गीत सुनाई जाने। जो कलाकार लगता उदों तां साध संग जी इत्थे जगह नहीं हुंदी बैठण नू। मैं वेखिया सच जाणियो जदों जदों जीवन वालियां दी खेल आउंदी है उत्थे विरले आउंदे ने, विरले हैन विरले ना ही घणे फैल पकड़ संसार, विरले गुरु की हजूरी च पहुँचते हैं। तो तुसी भागा वाले आ गुरु की हजूरी च पहुँचे आ। मैं भी अपने आप नू बड़े भागा वाला समझदा हाँ। 2 घंटे पहला मैं DMC बैठा सी घरों, उत्थे कोई प्रॉब्लम चलती आ एडमिट है। मैं सोच रहा सी महाराज उत्थे मैं DMC बैठा, मैं कहना भी एक गेड़ा जरूर मारना चाहिए है, अंदर पता चल जाता भी गल की है। तो साध संगत जी मैं कहना भी अत उच्चे भाग ने, असी गुरु की हजूरी च बैठे हाँ, किसी के नक् विच नाली, किसी के मूँह विच नाली, किसी के पेड़ ते नाली, किसी नूं पंप देई जांदे ने, किसी नूं वेंटीलेटर ते, किसी नूं एंबूलेंस च लिजाया जा रहा है। तो मैं धन्यवाद करा महापुरखां दा, गुरु ग्रंथ साहिब जी दा, वे महाराज तुसीं सानूं अरोग देही दे के अपनी गोदी च बिठा लिया। को सतनाम ये धन्यवाद है जी, थैंक्स करना चाहिए गुरु साहब का, थैंक्स करते रहा करो गुरु प्यारे हो, गुरु की रहमतां बरसदियां ने, नहीं तो बड़ा बुरा हाल है। परमेशर ते भुलिया व्यापन सभे रोग, परमेशर ते भुलिया व्यापन सभे रोग, रोगे तो लगते जो परमेशर नू भुलदे आ। जदों परमेशर नू याद करते हैं तो एक याद प्यार बन जाती है, तो साध संगत जी उहदा फल वखरा होया करता है। जिन्होंने याद किया प्यार दे नाल उस परमात्मा नू, आप जी शब्द सरवण कर रहे सी, जिन्हां ना विसरे नाम सेक ने हैं, किदां दे आ जिन्हां ने विसरे नाम वह किदां दे है, सवाल है। जिन्हां ना विसरे नाम सेक ने हैं आ किदां दे ने, वह कहिंदे भेद ना जाणो मूल साई जिहे आ, वह अकाल पुरख वर्गे ही आ। को सतनाम जिहड़े जपदे ने ते होरनां नू जपाउंदे ने ओह अकाल पुरख का रूप है। सो प्यारे बड़े भागा वाले हाँ, राजा साहब दे महापुरखों के अस्थाना ते आप जुड़ बैठे हाँ। तो मेरे मन च आया भी अज मैं महापुरखों दियाँ आप जी संतां दियाँ महिमा सुना के जावा, मेरे मन की गल है जी। ये असी महापुरखों की संगत की बचपन तो, एक धारणा पढ़िया करते सी साधु रूप रब का, मंगे भला सब का, हुंदी साधुआं दी धूड़ी सारे रोगां दी दुआ, जिहड़ी साधुआं दी धूड़ी हुंदी ना सारे रोगां दी दुआ हुंदी है। किन्नियां दियां मुरादां पूरियां हुंदियां साध संगत जी, कमी तां नहीं, तारे गिणे जात है ना तारे गिणे जात है, पता नहीं किन्ने तार दिते गिणे नहीं जांदे हैगे। पर गल है शरदा प्रेम दे नाल कोई महापुरखां दे अस्थाना ते आ जावे, गुरु ग्रंथ साहिब दी हजूरी विच आ जावे, गुरु की बाणी सुन लवे, उदी गल बन जाती है। सो प्यारे हो महाराज कहिंदे जब ते शरण तुम्हारी आई तब ते दोख गए, दुख दूर हो जाते ने। आओ प्यार दे नाल फिर आप विचारा करांगे। आपे मेल लए आपे मेल लए आपे मेल लए मेल ले आप ले ले
आपे मेल ले आपे मेल ले आपे मेल ले आपे मेल ले आपे मेल ले आपे मेल ले जब ते शरण तुम्हारी तब ते दुख गए जब ते शरण तुम्हारी आए तब ते दुख गए तजिया बिमान आर चिंत बिरानी तजिया बिमान आर चिंत बिरानी सादे शरण पे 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 जब ते शरण तुम्हारी तब ते दुख गए जब ते शरण तुम्हारी आए गुरु साहब शब्द बड़ा प्यारा शब्द है जी मैं थोड़ी जी व्याख्या कर दवा नाल दी नाले दी तज अभिमान कहिंदे छड्ड दे अभिमान तज अभिमान अर चिंत विरानी चिंता भी छड्ड दे क्यों छड्डे क्योंकि तू साधुओं की संगत च आ गया साधे शरण पए साधियां दी संगत साध संगत विच तू पहुंच गया है ते अभिमान छड्ड दे अभिमान ना करिया कर मान मुनी मुन मर गले मान सबे को खाए मान खा जांदा है बड़ियां बड़ियां नूं प्यारिया गुरु दे लड़ लग जा तेरा जीवन बन जावे 1899 दे विच एक महापुरख होए ने मैं महापुरखां दी दासां सुनाउण लगा जी 1899 ईस्वी दे विच एक महापुरख होए सी महापुरखां दा नाम सी संत संगत सिंह जी मुराली वाले मैं एक बार फिर रिपीट करते हैं संत संगत सिंह जी मुराली वाले बड़े तत्वे ते जिदा राजा साहब वाले महापुरख ने बाणी दे रसीए वो भी बाणी दे बड़े रसीए सन ते उन्हां दे दीवान चलते सी कि नगर दे विच उत्थे गुरद्वारे ਜਦੋਂ ਦੀਵਾਨ ਲਾ ਕੇ ਬਾਹਰ ਨਿਕਲੇ ਨਾ ਇੱਕ ਉਹਨਾਂ ਨੂੰ ਬੰਦਾ ਟੱਕਰਿਆ ਹਿੰਦੀ ਬੋਲਦਾ ਸੀ ਮੁਸਲਮਾਨ ਸੀ ਉਹ ਕਹਿੰਦਾ ਜੀ ਮੈਂ ਬੜਾ ਦੁਖੀ ਹਾਂ ਹੁਣ ਜਿਹੜੇ ਸਾਧੂ ਹੁੰਦੇ ਨੇ ਬੜੇ ਦਿਆਲੂ ਹੁੰਦੇ ਨੇ ਉਹਨਾਂ ਕੋਲ ਕਿਸੇ ਦਾ ਦੁੱਖ ਨਹੀਂ ਵੇਖਿਆ ਜਾਂਦਾ ਸੱਚੀ ਗੱਲ ਹੈ ਜੀ ਜਿਹੜੇ ਸਾਧੂ ਹੁੰਦੇ ਨੇ ਸੱਚਮੁੱਚ ਬੜੇ ਦਿਆਲੂ ਹੁੰਦੇ ਨੇ ਉਹ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ महापुरखां ने बचन किया भाई की गल हो गई कहिंदा जी कम नहीं मिल रहा किते भी ते भीख मैं मंग नहीं सकदा नाल मेरी धर्म पत्नी है ये गुरद्वारे वालिया ने थोड़ा चिर हुण पनाह दित्ती है चार क दिन कहिंदे रुक लो अपना कम कार लभ लो चार दिन बाद कमरा फिर खाली कर दिओ चलो मदद तां बथेरी कीती है लंगर छकदे आ इत्थे दो टाइम पर जमीर इजाजत नहीं दिंदा बई लंगर इदे छकी जाइए उदे फ्री च रही जाइए कुछ ना कुछ जे होवे तां ताइयों असी कुछ दान करिए ना ते महापुरखां नूं कहिंदा जी तुसी महापुरख हो गुरु दे वरसाए होए हो तुसी मैनूं कोई कलाम दिओ इदां दा जिहड़ा पढ़ के मेरा जीवन सफला हो जावे और मैनूं किते मेरे कामकार च बरकतां भी पैण ते मुराले वाले संत बड़े दयालू सी वह कहिंदे प्यारिया कोई गल नहीं अपने नाल दे सेवक नूं कहा कापी पेंसिल लैके आओ ते उन्होंने चार अखर वाह के दिते उन्हूं उर्दू दे विच कहिंदे लै प्यारी इहदा जाप करी जा आखो सतनाम इहदा जाप करिया कर
ਤੇ ਉਹਦੇ ਅਰਥ ਦੱਸਦੇ ਇਹਦਾ ਅਰਥ ਕੀ ਨੇ ਅਤੇ ਉਹਨੂੰ ਮੈਂ ਬਾਅਦ ਵਿੱਚ ਦੱਸਾਂਗਾ ਬਈ ਉਹ ਕਿਹੜਾ ਸ਼ਬਦ ਦਿੱਤਾ ਮਹਾਂਪੁਰਖਾਂ ਨੇ ਅਤੇ ਕਹਿੰਦੇ ਇਹਦੇ ਅਰਥ ਤੈਨੂੰ ਦੱਸਦੇ ਅਤੇ ਅਰਥ ਆਹ ਕਹਿੰਦੇ ਨੇ ਅਤੇ ਜਪਿਆ ਕਰ ਆਖੋ ਸਤਨਾਮ ਅਤੇ ਸਾਧ ਸੰਗਤ ਜੀ ਉਹ ਰੋਜ਼ਾਨਾ ਉੱਥੇ ਜੋੜਿਆਂ ਦੀ ਸੇਵਾ ਕਰਦਾ ਇੱਕ ਅਫਸਰ ਆਇਆ ਫੌਜੀ ਸੀ ਰਿਟਾਇਰ ਹੋਇਆ ਉਹ ਕਹਿੰਦਾ ਬਈ ਤੂੰ ਕਾਫੀ ਸਮਾਂ ਹੋ ਗਿਆ ਹੈ ਬਈ ਤੂੰ ਇੱਥੇ ਸੇਵਾ ਕਰਦਾ ਹੈ ਬਈ ਮੈਂ ਤੈਨੂੰ ਰੋਜ਼ ਦੇਖਦਾ ਹਾਂ ਕਹਿੰਦਾ ਜੀ ਮੈਂ ਵੀ ਤੁਹਾਨੂੰ ਵੇਖਦਾ ਹਾਂ ਤੁਸੀਂ ਰੋਜ਼ ਆਉਂਦੇ ਹੋ ਉਸ ਸਮੇਂ ਦੇ ਵਿੱਚ ਗੱਡੀਆਂ ਵਿਰਲਿਆਂ ਕੋਲ ਹੁੰਦੀਆਂ ਸੀ ਕਹਿੰਦਾ ਤੁਹਾਡੇ ਕੋਲ ਗੱਡੀ ਆ ਮੇਰੇ ਕੋਲ ਤਾਂ ਸਾਈਕਲ ਵੀ ਨਹੀਂ ਹੈਗਾ ਉਹ ਕਹਿੰਦੇ ਬਾਈ ਕੋਈ ਗੱਲ ਨਹੀਂ ਬਈ ਕੰਮ ਕਰਨਾ ਹੈ ਕਹਿੰਦਾ ਜੀ ਕੰਮ ਕਰਨਾ ਹੈ ਕਹਿੰਦਾ ਕੋਈ ਗੱਲ ਨਹੀਂ ਆਪਾਂ ਤੈਨੂੰ ਕੰਮ ਦੇ ਦਿੰਦੇ ਹਾਂ ਸਾਡੇ ਚੱਲ ਖੇਤਾਂ ਵਿੱਚ ਕੰਮ ਕਰ ਕਾਮਿਆਂ ਦਾ ਉਹਨੂੰ ਕੰਮ ਦੇਤਾ ਕਾਮਿਆਂ 'ਤੇ ਕੰਮ ਦੇਤਾ ਜਿਹੜੇ ਉਹਦੇ ਖੇਤਾਂ ਵਿੱਚ ਕਾਮੇ ਲੱਗੇ ਸਨ ਨਾ ਕਹਿੰਦੇ ਤੈਂ ਉਹਨਾਂ 'ਤੇ ਨਿਗਾਹ ਰੱਖਣੀ ਆ ਤੇਰਾ ਇਹੀ ਕੰਮ ਹੈ ਅਤੇ 20 ਰੁਪਏ ਨਹੀਂ ਸੀ ਮਿਲਦੇ ਮਹੀਨੇ ਦੇ ਕਹਿੰਦੇ ਤੈਨੂੰ 60 ਰੁਪਏ ਦਊਂਗਾ ਆਪੋ ਸਤਨਾਮ ਅਤੇ ਉਹਨੇ ਸੋਚਿਆ ਬਈ ਮੈਨੂੰ ਤਾਂ 20-30 ਰੁਪਏ ਨਹੀਂ ਸੀ ਕਿਤੋਂ ਮਿਲਦੇ 60 ਰੁਪਏ ਦੇਣ ਨੂੰ ਤਿਆਰ ਹੋ ਗਏ ਆ ਫਿਰ ਸੋਚਿਆ ਉਹ ਜਿਹੜਾ ਸ਼ਬਦ ਮਹਾਂਪੁਰਖ ਦੇ ਕੇ ਗਏ ਨੇ ਨਾ ਉਹ ਜੇ ਜਪ ਰਿਹਾ ਹਾਂ ਉਹਦੀ ਬਦੌਲਤ ਅਸਰ ਹੋ ਰਿਹਾ ਆਪੋ ਸਤਨਾਮ ਅਤੇ ਗੱਲ ਇਹ ਹੈ ਵੀ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰਪ੍ਰਸਾਦੀ ਤਰੀਐ ਜਿਹੜਾ ਬਚਨ ਕਮਾ ਲੈਂਦਾ ਉਹ ਤਰ ਜਾਂਦਾ ਏ ਅਸੀਂ ਬਚਨ ਕਮਾਉਂਦੇ ਨਹੀਂ ਅਸੀਂ ਕਹਿੰਦੇ ਹਾਂ ਬਾਬਾ ਜੀ ਕਦ ਤੱਕ ਬਾਣੀ ਪੜ੍ਹੀਏ ਜਦੋਂ ਕੰਮ ਸੂਤ ਆ ਜਾਂਦਾ ਏ ਫਿਰ ਅਸੀਂ ਭੁੱਲ ਜਾਂਦੇ ਹਾਂ ਲਓ ਜੀ ਨਹਿਰ ਨੰਘੀ ਖੁਆ ਜਾ ਵਿਸਰਿਆ ਉਹ ਗੱਲ ਹੋ ਜਾਂਦੀ ਹੈ ਬਾਬਾ ਜੀ ਕਿੰਨੇ ਦਿਨ ਸ਼ਬਦ ਪੜ੍ਹੀਏ ਇੱਦਾਂ ਕਹਿੰਦੇ ਅਸੀਂ ਭਾਈ ਜਪਦਾ ਰਿਹਾ ਕਰ ਮੈਨੂੰ ਗੱਲ ਯਾਦ ਆ ਗਈ ਇੱਕ ਜਿਸ ਦੀ ਬਦੌਲਤ ਨਾ ਜਿਸ ਚੀਜ਼ ਦੀ ਬਦੌਲਤ ਤੈਨੂੰ ਰਾਜ ਸੁੱਖ ਮਿਲਦਾ ਹੈ ਨਾ ਉਹਨੂੰ ਛੱਡਿਆ ਨਾ ਕਰ ਕਦੀ ਵੀ ਉਹ ਜਪਿਆ ਕਰ ਵੱਧ ਤੋਂ ਵੱਧ ਅਤੇ ਸਾਧ ਸੰਗਤ ਜੀ ਜਪਣ ਵਾਲਿਆਂ ਨੇ ਤਾਂ ਕਹਿ ਲਓ ਬਈ ਉਹਨਾਂ ਦੀ ਤਾਂ ਬਾਤਾਂ ਹੀ ਕਿਹਾ ਨੇ ਇੱਕ ਰਾਜਾ ਆਪਣੇ ਮਹਿਲ ਦੇ ਵਿੱਚ ਟਹਿਰ ਰਿਹਾ ਸੀ ਉਹ ਰੋਜ਼ਾਨਾ ਵੇਖਦਾ ਸੀ ਉਹਦੇ ਮਹਿਲਾਂ ਦੇ ਵਿੱਚ ਇੱਕ ਨੌਕਰਾਣੀ ਕੰਮ ਕਰਦੀ ਸੀ ਅਤੇ ਰੋਜ਼ਾਨਾ ਉਹ ਨੌਕਰਾਣੀ ਨੂੰ ਵੇਖਦਾ ਸੀ ਬਈ ਕੰਮ ਬੜਾ ਕਰਦੀ ਹੈ ਬਜ਼ੁਰਗ ਵੀ ਹੋ ਗਈ ਹੈ ਹੁਣ ਬਈ ਹੁਣ ਇਹਨੂੰ ਕਹਿ ਲਓ ਬਈ ਘਰ ਭੇਜ ਦੇਣਾ ਚਾਹੀਦਾ ਹੈ ਬਈ ਇਹਦੇ ਨੂੰ ਧਨ ਦੇ ਦੇਈਏ ਇਹਨੂੰ ਉੱਦਾਂ ਤਾਂ ਲੈਣਾ ਨਹੀਂ ਹੈਗਾ ਧਨ ਰੋਜ਼ ਕੂੜਾ ਚੱਕਦੀ ਸੀ ਉਹਨੇ ਕੂੜੇ ਦੇ ਵਿੱਚ ਹੀਰਾ ਰੱਖ ਦਿੱਤਾ ਉਹਨੇ ਕੂੜੇ ਦੇ ਵਿੱਚ ਹੀਰਾ ਰੱਖ ਦਿੱਤਾ ਜਦੋਂ ਹੀਰਾ ਰੱਖਿਆ ਨਾ ਅਤੇ ਸਵੇਰ ਨੂੰ ਉਹ ਕੂੜਾ ਚੱਕਦੀ ਚੱਕਦੀ ਨੂੰ ਹੀਰਾ ਮਿਲ ਗਿਆ ਉਹ ਵੇਖਿਆ ਵੀ ਇਹ ਹੀਰਾ ਕਿਸੇ ਆਮ ਦਾ ਤਾਂ ਹੋ ਨਹੀਂ ਸਕਦਾ ਰਾਜੇ ਦਾ ਹੋਵੇਗਾ ਉਹ ਰਾਜੇ ਕੋਲ ਚਲੀ ਗਈ ਕਹਿੰਦੀ ਰਾਜਨ ਆ ਤੁਹਾਡਾ ਹੀਰਾ ਏ ਉਹ ਕਹਿੰਦੇ ਤੈਨੂੰ ਕਿੱਥੋਂ ਮਿਲਿਆ ਕਹਿੰਦੀ ਜੀ ਕੂੜੇ 'ਚੋਂ ਮਿਲਿਆ ਏ ਕਹਿੰਦੀ ਜੇ ਤੈਨੂੰ ਮਿਲਿਆ ਫਿਰ ਤੂੰ ਹੀ ਉਹ ਰੱਖ ਲਾ ਕੋ ਸਤਨਾਮ ਕਹਿੰਦੇ ਤੂੰ ਹੀ ਉਹ ਰੱਖ ਲਾ ਬੜਾ ਕੀਮਤੀ ਹੈ ਅਤੇ ਇਹਨੂੰ ਵੇਚ ਕੇ ਆਪਣੀ ਜ਼ਿੰਦਗੀ ਤੂੰ ਸੁਚੱਜੀ ਕਰ ਲੈ ਹੋਰ ਉਹ ਚਲੇ ਗਈ ਘਰੇ ਦੂਜੇ ਦਿਨ ਫਿਰ ਝਾੜੂ ਮਾਰਨ ਲੱਗ ਪਈ ਆ ਕੇ ਅਤੇ ਰਾਜਾ ਬੜਾ ਹੈਰਾਨ ਹੋ ਰਾਜਾ ਕਹਿੰਦਾ ਵੀ ਤੈਨੂੰ ਤਾਂ ਹੀਰਾ ਦੇ ਤਾ ਤੈਨੂੰ ਹੁਣ ਝਾੜੂ ਮਾਰਨ ਦੀ ਕੀ ਲੋੜ ਹੈ ਕਹਿੰਦੀ ਜੀ ਇਹਦੀ ਬਦੌਲਤ ਹੀਰਾ ਮਿਲਿਆ ਕੋ ਸਤਨਾਮ ਇਹ ਕਿਉਂ ਛੱਡਾਂ ਸੋ ਕਹਿਣ ਦਾ ਮਤਲਬ ਹੈ ਜੇਕਰ ਕੋਈ ਬਾਣੀ ਪੜ੍ਹਦਾ ਏ ਕੋਈ ਸਿਮਰਨ ਕਰਦਾ ਏ ਸਿਮਰਨ ਕਰਦਿਆਂ ਕੋਈ ਬਰਕਤ ਰਹਿਮਤ ਆਉਂਦੀ ਹੈ ਉਹਨੂੰ ਘਟਾਓ ਨਾ ਉਹਨੂੰ ਵਧਾਓ ਸਿਮਰਨ ਨੂੰ ਹੋਰ ਵਧਾਓ ਜੇ ਗੁਰਦੁਆਰੇ ਜਾਂਦੇ ਹਾਂ ਨਾ ਸਾਧ ਸੰਗਤ ਜੀ ਗੁਰਦੁਆਰੇ ਜਾਣ ਦਾ ਕੋਈ ਨੁਕਸਾਨ ਨਹੀਂ ਹੁੰਦਾ ਕਦੀ ਵੀ ਸਾਰਿਆਂ ਨੂੰ ਪਤਾ ਕਈ ਬੰਦੇ ਸਤਿਓ ਆ ਜਾਂਦੇ ਨੇ ਸਾਨੂੰ ਤਾਂ ਇੱਕ ਅੱਧਾ ਰੋਜ਼ੇ ਮਿਲ ਜਾਂਦਾ ਕਹਿੰਦਾ ਮੈਂ ਨਹੀਂ ਮੰਨਦਾ ਜੀ ਰੱਬ ਨੂੰ ਰੱਬ ਨੇ ਮੈਨੂੰ ਕੀ ਦਿੱਤਾ ਇੱਦਾਂ ਵੀ ਕਹਿ ਦਿੰਦੇ ਨੇ ਕਈ ਵੀ ਰੱਬ ਨੇ ਮੈਨੂੰ ਕੀ ਦਿੱਤਾ ਮੈਂ ਕਿਹਾ ਭਾਈ ਜਿਹੜੀ ਜਵਾਨ ਨਾਲ ਕਹਿ ਰਿਹਾ ਰੱਬ ਨੇ ਮੈਨੂੰ ਕੀ ਦਿੱਤਾ ਜਵਾਨ ਵੀ ਉਹਨੇ ਦਿੱਤੀ ਆਖੋ ਸਤਨਾਮ ਜੇ ਚਾਹੁੰਦਾ ਤੂੰ ਗੁੰਗਾ ਵੀ ਪੈਦਾ ਹੋ ਸਕਦਾ ਸੀ ਬਲਾਈਂਡ ਵੀ ਪੈਦਾ ਹੋ ਸਕਦਾ ਸੀ ਇਹ ਤੈਨੂੰ ਗੁਰੂ ਨੇ ਬੜੀ ਵੱਡੀ ਰਹਿਮਤ ਕਰ ਦਿੱਤੀ ਆ ਤੂੰ ਉਹਦਾ ਸ਼ੁਕਰ ਅਦਾ ਕਰਿਆ ਕਰ ਸ਼ੁਕਰ ਨਹੀਂ ਕਰਦੇ ਅਸੀਂ ਬਸ ਗੱਲਾਂ ਜ਼ਿਆਦਾ ਕਰਦੇ ਹਾਂ ਗੱਲਾਂ ਵਿੱਚ ਗੱਲ ਬਾਬੇ ਨਾਨਕ ਦੀ ਹੋਵੇ ਫਿਰ ਗੱਲ ਬਣ ਜਾਂਦੀ ਆ ਉਹ ਕਹਿੰਦਾ ਕਲਾਮ ਅਸਲ ਕਰਨ ਲੱਗ ਪਿਆ ਅਤੇ ਉਹਨੂੰ ਕਾਮਿਆਂ 'ਤੇ ਕਾਮਾ ਰੱਖ ਦਿੱਤਾ ਜੀ ਅਤੇ ਇੰਨੀ ਉਹਨੇ ਬਾਣੀ ਉਹ ਪੜ੍ਹੀ ਜਾਣਾ ਜੋ ਕਲਾਮ ਮਹਾਂਪੁਰਖਾਂ ਨੇ ਲਿਖ ਕੇ ਦਿੱਤਾ ਉਰਦੂ 'ਚ ਉਹ ਪੜ੍ਹੀ ਜਾਣਾ ਉਹਨੇ ਅਤੇ ਸਾਧ ਸੰਗਤ ਜੀ ਇਹ ਤਾਂ ਜਿੱਥੇ ਬਾਣੀ ਦਾ ਕਲਾਮ ਹੋਵੇ ਪੜ੍ਹ ਹੁੰਦਾ ਹੋਵੇ ਨਾ ਉੱਥੇ ਬਰਕਤਾਂ ਪੈ ਜਾਂਦੀਆਂ ਨੇ ਜਿਹੜਾ ਪਿਆਰ ਨਾਲ ਕੋਈ ਪੜ੍ਹੇ
ਜਦੋਂ ਪਿਆਰ ਨਾਲ ਪੜ੍ਹਦੇ ਹਾਂ ਫਿਰ ਗੱਲ ਬਣਦੀ। ਉਹ ਪਿਆਰ ਨਾਲ ਜਪਦਾ ਰਹਿੰਦਾ ਸੀ, ਇੰਨੀਆਂ ਬਰਕਤਾਂ ਪਈਆਂ ਕਿ ਉਹਨਾਂ ਦੀ ਫਸਲ ਅੱਗੇ ਨਾਲੋਂ ਵੀ ਵਧੀਆ ਹੋਈ ਅਤੇ ਸਾਰੇ ਕਾਮਿਆਂ ਨੇ ਕੰਮ 'ਤੇ ਵੀ ਸਮੇਂ ਸਿਰ ਪਹੁੰਚਣਾ ਅਤੇ ਸਾਰੇ ਬੜੀ ਇੱਜ਼ਤ ਕਰਦੇ ਸੀ ਉਹਦੀ। ਉਹ ਸੱਚਾ ਸੁੱਚਾ ਬੰਦਾ ਸੀ, ਬਾਣੀ ਪੜ੍ਹਨ ਵਾਲਾ, ਔਰ ਪੜ੍ਹੀ ਜਾਇਆ ਕਰੇ, ਜਪੀ ਜਾਇਆ ਕਰੇ। ਸਾਰੇ ਬੜੇ ਖੁਸ਼ ਹੋਏ, ਕਹਿੰਦੇ ਵੀ ਬੜਾ ਚੰਗਾ ਇਹ ਇਨਸਾਨ ਹੈ, ਨੇਕ ਇਨਸਾਨ ਹੈ। ਅਤੇ ਸਮਾਂ ਬੀਤਦਾ ਗਿਆ। ਉਹ ਫੌਜੀ ਜਿਹੜਾ ਸੀ ਨਾ, ਉਹਨੇ ਵੇਖਿਆ, ਕਹਿੰਦਾ ਬਈ ਤੂੰ ਬੜਾ ਇਮਾਨਦਾਰ ਹੈ ਭਾਈ, ਮੇਰੇ ਅੱਗੇ ਪਿੱਛੇ ਤਾਂ ਕੁਝ ਨਹੀਂ ਹੈ। ਉਹਨੇ ਸਾਰੀ ਜ਼ਮੀਨ ਉਹਦੇ ਨਾਂ ਹੀ ਲਵਾਤੀ ਆ, ਸਤਨਾਮ। ਅਤੇ ਨਗਰਦਿਆਂ ਨੇ ਇੰਨਾ ਨੇਕ ਸਮਝਿਆ, ਉਹਨੂੰ ਪਿੰਡ ਦਾ ਸਰਪੰਚ ਬਣਾ ਲਿਆ। ਜਦੋਂ ਸਰਪੰਚ ਬਣਾਇਆ ਨਾ, ਉਹ ਗੁਰਦੁਆਰਾ ਸਾਹਿਬ ਗਿਆ ਨਮਸਕਾਰ ਕਰਨ, ਮੱਥਾ ਟੇਕਣ। ਅਤੇ ਉਹ 10 ਸਾਲ ਬਾਅਦ ਫਿਰ ਗਿਆ। 10 ਸਾਲ ਬਾਅਦ ਫਿਰ ਉਹ ਮੁਰਾਲੇ ਵਾਲੇ ਮਹਾਂਪੁਰਖਾਂ ਦੇ ਦੀਵਾਨ ਲੱਗੇ ਹੋਏ ਸਨ, ਉਹਨਾਂ ਨੇ ਜਦ ਪਹਿਚਾਣ ਲਿਆ, ਜਦੋਂ ਬਾਹਰ ਨਿਕਲਣ ਲੱਗੇ, ਕਹਿੰਦਾ ਮਹਾਂਪੁਰਖੋ ਬਈ ਜਿਹੜਾ ਤੁਸੀਂ ਮੈਨੂੰ ਕਲਾਮ ਦਿੱਤਾ ਸੀ, ਅੱਜ ਮੈਂ ਸਾਂਭ ਕੇ ਰੱਖਿਆ ਅਤੇ ਜਾਪ ਕਰਦਾ ਹਾਂ ਉਹਦਾ, ਅਤੇ ਉੱਤੇ ਅਮਲ ਕਰਦਾ ਹਾਂ। ਕਲਾਮ ਕੀ ਸੀ? ਸੁਖਣੀ ਸਾਹਿਬ ਦੇ ਵਿੱਚ ਇੱਕ ਪੰਕਤੀ ਸੀ, ਪ੍ਰਭ ਕੈ ਸਿਮਰਨ ਨਾਹੀਂ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ। ਅਤੇ ਕਹਿੰਦੇ ਸੀ ਪਿਆਰਿਆ ਤੂੰ ਸਿਮਰਨ ਕਰਦਾ ਸੀ ਅਤੇ ਇਹ ਪੜ੍ਹੀ ਜਾਂਦਾ ਰਹਿੰਦਾ ਸੀ। ਪ੍ਰਭ ਕੈ ਸਿਮਰਨ ਨਾਹੀਂ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ। ਆਸਾਵਾਂ ਪੂਰਨ ਹੋ ਜਾਂਦੀਆਂ ਨੇ ਪ੍ਰਭੂ ਦਾ ਸਿਮਰਨ ਕਰਕੇ। ਕਹਿੰਦਾ ਮਹਾਰਾਜ ਆਸਾ ਤਾਂ ਸਾਰੀਆਂ ਪੂਰੀਆਂ ਹੋ ਗਈਆਂ, ਹੁਣ ਕਿਰਪਾ ਕਰੋ ਜੀਵਨ ਜਿਉਣ ਦਾ ਕੋਈ ਢੰਗ ਦੱਸੋ। ਉਹ ਕਹਿੰਦੇ ਪਿਆਰਿਆ ਗੁਰੂ ਵਾਲਾ ਬਣ ਜਾ, ਵਾਸਾ ਕੋ ਸਤਨਾਮ, ਗੁਰੂ ਵਾਲਾ ਬਣ ਜਾ। ਜਿਹੜੇ ਧਰਮ ਨੂੰ ਤੂੰ ਮੰਨਦਾ ਹੈ ਨਾ, ਉਹਦਾ ਸਤਿਕਾਰ ਕਰ, ਗੁਰੂ ਵਾਲਾ ਜ਼ਰੂਰ ਬਣ। ਜੇ ਮੁਸਲਮਾਨ ਹੈ ਤਾਂ ਪੱਕਾ ਮੁਸਲਮਾਨ ਬਣ, ਜੇ ਸਿੱਖ ਹੈ ਨਾ ਪੱਕਾ ਸਿੱਖ ਬਣ, ਤੇਰਾ ਭਲਾ ਹੋ ਜਾਵੇਗਾ। ਅਤੇ ਸਤ ਸੰਗਤ ਜੀ, ਅਸੀਂ ਬਸ ਜ਼ਿਆਦਾ ਗੱਲਾਂ ਹੀ ਕਰਦੇ ਹਾਂ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਜੇ ਗੱਲਾਂ 'ਚ ਗੱਲ ਗੁਰੂ ਨਾਨਕ ਦੀ ਹੋਵੇ ਫਿਰ ਉਹਦੀ ਕਦਰ ਹੈ। ਮੈਂ ਬਜ਼ੁਰਗਾਂ ਕੋਲ ਇੱਕ ਦਿਨ ਬੈਠਾ, ਮੈਂ ਕਿਹਾ ਚਲੋ ਕੋਈ ਚੰਗੀ ਗੱਲ ਸਿੱਖਣ ਨੂੰ ਮਿਲਦੀ ਹੈ, ਅਤੇ ਬਜ਼ੁਰਗ ਸੱਚੀ ਜਾਣੇ ਉਹ ਜਵਾਨੀ ਦੀਆਂ ਗੱਲਾਂ ਕਰੀ ਜਾਂਦੇ ਨੇ। ਮੈਂ ਕਿਹਾ ਉਹ ਤਾਂ ਸਮਾਂ ਲੰਘ ਗਿਆ, ਅੱਗੇ ਕੋ ਤਰਾਂਗ ਪਿੱਛਾ ਫੇਰਨਾ ਮੋਡਰਾ, ਅੱਗੇ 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 ਚੱਲ ਬਾਈ, ਸੰਗਤ ਕਰਿਆ ਕਰ। ਇਹ ਜਿਹੜੀ ਸੰਗਤ ਹੈ ਨਾ ਗੁਰੂ ਨਾਨਕ ਦੇ ਘਰ ਦੀ, ਇਹ ਜੀਵਨ ਬਦਲ ਦਿੰਦੀ ਹੈ। ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਬੜੇ ਪਿਆਰ ਵਾਲੇ ਨੇ। ਅਤੇ ਬੇਨਤੀ ਕਰਾਂ ਜੀ, ਉੱਤੇ ਆ ਜਾਓ ਜੀ, ਸਟੇਜ 'ਤੇ ਆ ਜਾਓ। ਹਾਂਜੀ, ਅਤੇ ਬੜੇ ਪਿਆਰ ਵਾਲੇ ਨੇ, ਬੜੇ ਵਿਦਵਾਨ ਨੇ, ਮਹਾਰਾਜ ਦੀ ਬੜੀ ਰਹਿਮਤ ਹੈ ਇਹਨਾਂ 'ਤੇ, ਔਰ ਸਾਡੇ ਜਥੇ ਤੋਂ ਬਾਅਦ ਆਪ ਜੀ ਦੇ ਨਾਲ ਬਚਨ ਸਾਂਝੇ ਕਰਨਗੇ। ਸੋ ਮੈਂ ਬੇਨਤੀ ਕਰਾਂ, ਮਹਾਰਾਜ ਕਹਿੰਦੇ ਤਜ ਅਭਿਮਾਨ ਛੱਡ ਦੇ ਔਰ ਚਿੰਤ ਵਿਰਾਨੀ ਚਿੰਤਾ ਛੱਡ ਦੇ, ਕਿਉਂਕਿ ਸੰਗਤ ਵਿੱਚ ਆ ਕੇ ਦੂਰ ਹੋ ਜਾਂਦੇ ਨੇ। ਆਓ ਬੜੇ ਪ੍ਰੇਮ ਨਾਲ, ਤਜ ਅਭਿਮਾਨ ਔਰ ਚਿੰਤ ਵਿਰਾਨੀ ਤਜ ਅਭਿਮਾਨ ਔਰ ਚਿੰਤ ਵਿਰਾਨੀ ਸਦੈ ਸ਼ਰਨ ਪਏ ਸਦੈ ਸ਼ਰਨ ਪਏ ਸਦੈ ਸ਼ਰਨ ਪਏ ਸਦੈ ਸ਼ਰਨ ਪਏ ਪਏ ਸਦੈ ਸ਼ਰਨ ਪਏ ਜਬ ਤੇ ਸ਼ਰਨ ਤੁਮਾਰੀ ਆਏ ਤਬ ਤੇ ਦੁੱਖ ਗਏ ਜਬ ਤੇ ਸ਼ਰਨ ਤੁਮਾਰੀ ਆਏ ਤਬ ਤੇ ਦੁੱਖ ਗਏ
तज अभिमान अर चिंत बेरानी तज अभिमान अर चिंत बेरानी सदे शरण पे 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 जब ते शरण तुम्हारी तब ते दुख गए जब ते शरण तुम्हारी आए तब ते दुख गए जप जप नाम तुम्हारो प्रीतमा जप जप नाम तुम्हारो प्रीतमा तन ते रोग खे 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 जब ते शरण तुम्हारी आए तब ते दुख गए जब ते शरण तुम्हारी आए दुख गए महामुगद अजान अज्ञानी महामुगद अजान अज्ञानी राखे तार दे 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 जब ते शरण तुम्हारी आए तब ते दुख गए जब ते शरण तुम्हारी आए तब ते दुख गए कहो नानक दूर पूरा पेटे ओ कहो नानक दूर पूरा पेटे ओ आवन जान रहे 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 जब ते शरण तुम्हारी आए तब ते दो गए जब ते अखीरली पंक्ति शब्द की कहो नानक गुरु पूरा भेटे हो पूरा गुरु कौन है धन गुरु ग्रंथ साहब जी आखो सतनाम गुरु ग्रंथ साहब जी पूरे ने गुरु कहो नानक गुरु पूरा भेटे हो आवन जान रहे आवन जान एक खेल बनाया आवन जान खत्म हो जाता है जड़ा पूरे गुरु दे लड़ लग जाता है
ਸੋ ਪਿਆਰਿਓ ਗੁਰੂ ਵਾਲੇ ਜ਼ਰੂਰ ਬਣੋ, ਅੰਮ੍ਰਿਤ ਛਕੋ ਸਿੰਘ ਸਜੋ, ਇਹ ਦਾਖਲਾ ਹੈ। ਅਤੇ ਉਹ ਤੋਂ ਬਾਅਦ ਪੜ੍ਹਾਈ ਹੈ, ਗੁਰਸਿੱਖਾਂ ਦੀ ਸੰਗਤ, ਚੰਗੀ ਸੰਗਤ, ਅਤੇ ਚੰਗੀ ਸੰਗਤ ਕਰੋ, ਗੁਰਬਾਣੀ ਦੇ ਨਾਲ ਪ੍ਰੇਮ ਕਰੋ, ਔਰ ਸ਼ੁੱਧ ਗੁਰਬਾਣੀ ਦੀ ਸੰਥਿਆ ਜ਼ਰੂਰ ਕਰਿਆ ਕਰੋ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਆਪਣੇ ਨਗਰ 'ਚ ਮੁਹਿੰਮ ਚਲਾਈ ਹੋਈ ਹੈ, ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕਰਵਾ ਰਹੇ ਹਾਂ, ਔਰ ਹੋਰ ਬੇਅੰਤ ਬਾਣੀਆਂ ਜਿਹੜੀਆਂ ਨਿਤਨੇਮ ਦੀਆਂ ਨੇ ਉਹਦੀ ਸੰਥਿਆ ਕਰਵਾ ਰਹੇ ਹਾਂ। ਸੋ ਪਿਆਰਿਓ, ਆਪ ਵੀ ਜੁੜੋ। ਮੈਂ ਵੇਖਿਆ ਇਹ ਕਈ ਕਹਿੰਦੇ ਜੀ ਅਸੀਂ ਬਾਣੀ ਪੜ੍ਹਦੇ ਹਾਂ, ਬਹੁਤ ਵਧੀਆ ਗੱਲ ਹੈ, ਤੁਸੀਂ ਬਾਣੀ ਪੜ੍ਹਦੇ ਹੋ। ਜਪਜੀ ਸਾਹਿਬ ਦਾ ਪਾਠ, ਸਤ ਸੰਗਤ ਜੀ ਮੈਂ ਬੇਨਤੀ ਕਰਾਂ, ਗਿਆਨੀ ਜੀ ਵੀ ਬੈਠੇ ਨੇ, ਇਹਨਾਂ ਨੂੰ ਸਾਡੇ ਤੋਂ ਜ਼ਿਆਦਾ ਗਿਆਨ ਹੈ, ਅਤੇ ਸੰਥਿਆ ਤੋਂ ਬਗੈਰ ਗੱਲ ਨਹੀਂ ਬਣਿਆ ਕਰਦੀ। ਸਿਆਰੀਆਂ ਬਿਆਰੀਆਂ, ਕੰਨਾਂ ਔਂਕੜ ਦਲੈਂਕੜ, ਨੰਗਾ ਕਿੱਦਾਂ ਬੋਲਣਾ, ਨੰਗਾ ਕਿੱਦਾਂ ਬੋਲਣਾ, ਸਤ ਸੰਗਤ ਜੀ ਇਹ ਸਾਨੂੰ ਉਸਤਾਦ ਜੀ ਨੇ ਦੱਸਣਾ ਹੁੰਦਾ ਹੈ। ਸੋ ਜ਼ਰੂਰ ਬਾਣੀ ਦੀ ਸੰਥਿਆ ਕਰੋ। ਕਈ ਕਹਿੰਦੇ ਅਸੀਂ ਬਾਣੀ ਪੜ੍ਹਦੇ ਹਾਂ, ਪਰ ਨਾਮ ਹੈ ਸਾਡਾ ਉਹਨਾਂ ਨੂੰ ਜਿਹੜੇ ਬਾਣੀ ਪੜ੍ਹਦੇ ਹੈ। ਬਾਣੀ ਦੇ ਅਰਥ ਵੀ ਪੜ੍ਹਿਆ ਕਰੋ ਨਾਲੇ ਨਾਲ, ਭਾਵੇਂ ਥੋੜ੍ਹਾ ਪੜ੍ਹ ਲਿਆ ਕਰੋ, ਅਰਥ ਜ਼ਰੂਰ ਪੜ੍ਹਿਆ ਕਰੋ। ਕਹਿੰਦਾ ਜੀ ਮੈਨੂੰ 20 ਸਾਲ ਹੋ ਗਿਆ। ਮੈਂ ਕਿਹਾ ਜੀ ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ, ਇਹਦਾ ਮਤਲਬ ਕੀ ਹੈ? ਕਹਿੰਦਾ ਜੀ ਮਤਲਬ ਨਹੀਂ ਪਤਾ ਅੱਜ ਤੱਕ, ਕਦੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਕਰਮ ਖੰਡ, ਧਰਮ ਖੰਡ, ਸੱਚ ਖੰਡ, ਇਹਨਾਂ ਦਾ ਇਹ ਕੀ ਮਹਾਰਾਜ ਦਾ ਮਹੱਤਵ ਸੀ, ਇਹਨਾਂ ਦਾ ਉਚਾਰਨ ਕੀਤਾ ਮਹਾਰਾਜ ਨੇ। ਅਤੇ ਸਤ ਸੰਗਤ ਜੀ ਮੈਂ ਕਹਿੰਦਾ, ਜਿਹੜੇ ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ ਹਾਂ ਗੱਲ, ਜਿਹੜੇ ਕਹਿੰਦੇ ਜੀ ਮਨ ਸਾਡਾ ਭਟਕਦਾ ਏ, ਬਾਣੀ ਪੜ੍ਹਦੇ ਪਤਾ ਨਹੀਂ ਚੱਲਦਾ, ਸੱਚ ਜਾਣਿਓ ਮਨ ਭਟਕਦਾ ਜ਼ਰੂਰ ਹੈ, ਪਰ ਜਦੋਂ ਤੁਸੀਂ ਅਰਥ ਪੜ੍ਹਨ ਲੱਗੋਗੇ ਨਾ, ਸੱਚੀ ਮੈਂ ਕਹਿੰਦਾ ਗੁਰੂ ਦੀ ਹਜ਼ੂਰੀ 'ਚ ਅਰਥ ਪੜ੍ਹ ਕੇ ਵੇਖਿਓ ਨਾਲ ਦੀ ਨਾਲ, ਇੰਨਾ ਕੁ ਆਨੰਦ ਬਣਦਾ ਹੈ ਨਾ ਜਦੋਂ ਆਪਾਂ ਮੂਲ ਮੰਤਰ ਸਾਹਿਬ ਦੇ ਅਰਥ ਪੜ੍ਹਾਂਗੇ। ਵੀ ਮੂਲ ਮੰਤਰ ਮਹਾਰਾਜ ਨੇ ਕਿੱਡਾ ਵੱਡਾ ਸਾਨੂੰ ਮੰਤਰ ਬਖਸ਼ ਦਿੱਤਾ ਹੈ, ਉਹਦੇ ਅਰਥ ਪੜ੍ਹਾਂਗੇ। ਫਿਰ ਸਾਧ ਸੰਗਤ ਜੀ ਸੁਣਿਆ ਦੀਆਂ ਪੌੜੀਆਂ ਆਉਂਦੀਆਂ ਨੇ, ਫਿਰ ਮੰਨੇ ਕੀ ਗੱਤ ਕਹੀ ਨਾ ਜਾਏ, ਅਸੰਖ ਤਿੰਨ ਆਉਂਦੇ ਨੇ ਅਤੇ ਮਹਾਰਾਜ ਨੇ ਫਿਰ ਸੋ ਦਰ ਕਿਹਾ, ਸੋ ਘਰ ਕਿਹਾ ਮੁੱਲ। ਅਤੇ ਸਾਧ ਸੰਗਤ ਜੀ ਉਹਦੇ ਅਰਥ ਪੜ੍ਹਾਂਗੇ ਨਾ, ਇੰਨਾ ਆਨੰਦ ਵਰਸਦਾ ਏ ਅਤੇ ਮਨ ਕਿਧਰੇ ਜਾਂਦਾ ਹੀ ਨਹੀਂ ਹੈਗਾ। ਅਸੀਂ ਅਰਥ ਨਹੀਂ ਪੜ੍ਹਦੇ, ਅਸੀਂ ਤਾਂ ਸ਼ੁਰੂ ਬਾਤ ਹੋ ਜਾਂਦੇ ਓਂਕਾਰ ਸਤਨਾਮ ਕਰਤਾ, ਉਦੋਂ ਹੀ ਪਤਾ ਲੱਗਦਾ ਜਦੋਂ ਜਿਨੀ ਨਾਮ 'ਤੇ ਆ ਜਾਂਦੇ ਹਾਂ, ਪਤਾ ਨਹੀਂ ਚੱਲਦਾ ਵੀ ਬਾਕੀ। ਇੱਕ ਸਿੰਘ ਮਿਲਿਆ, ਉਹ ਕਹਿੰਦਾ ਜੀ ਡੇਢ ਘੰਟਾ ਲੱਗਾ ਜਪਜੀ ਸਾਹਿਬ ਦਾ ਪਾਠ ਕਰਨ ਨੂੰ, ਆਖੋ ਸਤਨਾਮ। ਮੈਂ ਕਿਹਾ ਜੀ ਡੇਢ ਘੰਟਾ ਕਿੱਦਾਂ, ਅਸੀਂ ਤਾਂ 10 ਕੁ ਮਿੰਟ 'ਚ ਹੀ ਸਮਾਪਤੀ ਕਰ ਦਿੰਦੇ ਹਾਂ। ਕਹਿੰਦਾ ਅਭਿਆਸ ਕਰ ਰਹੇ ਹਾਂ। ਚਲੋ ਆਪਣੇ ਆਪਣੀ ਖੇਡ ਹੁੰਦੀ ਆ ਪਿਆਰਿਆਂ ਦੀ। ਕਹਿੰਦਾ ਪਾਠ ਆਰੰਭ ਕਰੀਦਾ ਏ, ਇੱਕ ਓਅੰਕਾਰ ਸਤਨਾਮ ਕਰਤਾ ਪੁਰਖ, ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਭੰਗ ਗੁਰਪ੍ਰਸਾਦ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੇ ਸੱਚ। ਕਹਿੰਦਾ ਜਦੋਂ ਕਰੀਦਾ ਨਾ, ਜਦੋਂ ਆਪਾਂ ਕਹਿੰਦੇ ਹਾਂ ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਕਹਿੰਦਾ ਇੱਥੇ ਕੀ ਆ ਕੇ ਮਨ ਕਹਿੰਦਾ ਪਤਾ ਨਹੀਂ ਕਿੱਧਰ ਨੱਕੇ ਮੋੜਨ ਲੱਗ ਪੈਂਦਾ, ਕੋ ਸਤਨਾਮ, ਮਨ ਕਿੱਧਰ ਦੀਆਂ ਸੈਰਾਂ ਕਰਨ ਲੱਗ ਪੈਂਦਾ ਏ। ਕਹਿੰਦਾ ਫਿਰ ਸੋਚੀਦਾ ਏ ਕਿ ਮਹਾਰਾਜ ਜਦੋਂ ਅਸੀਂ ਮੈਂ ਸੁਣਿਆ ਦੀਆਂ ਪੌੜੀਆਂ ਪੜ੍ਹੀਆਂ, ਮੈਂ ਤਾਂ ਹੋਰੇ ਪਾਸੇ ਘੁੰਮਦਾ ਸੀ, ਜਦੋਂ ਮੈਂ ਮੰਨੇ ਕੀ ਗੱਤ ਕਿਹਾ ਉਦੋਂ ਮੈਂ ਇੱਥੇ ਆਇਆ, ਮੈਨੂੰ ਸੁਣਿਆ ਦੀ ਤਾਂ ਪਤਾ ਨਹੀਂ ਚੱਲਿਆ ਵੀ ਕਦੋਂ ਮੈਂ ਪੜ੍ਹ ਗਿਆ। ਕਹਿੰਦਾ ਮੇਰ ਮੈਂ ਫਿਰ ਸੁਣਿਆ ਤੋਂ ਸ਼ੁਰੂ ਕਰਦਾ ਗੋ ਸਤਨਾਮ। ਇੱਦਾਂ ਦੇ ਪਿਆਰ ਵਾਲੇ ਵੀ ਹੈਗੇ ਆ, ਅਤੇ ਮੈਂ ਕਿਹਾ ਵੀ ਧੰਨ ਹੈ ਵੀ ਮਹਾਰਾਜ ਚਲੋ ਕਿਰਪਾ ਕਰਨ, ਹੌਲੀ ਹੌਲੀ ਬਰਕਤਾਂ ਪੈਂਦੀਆਂ ਨੇ ਜਦੋਂ ਆਪਾਂ ਪ੍ਰੇਮ ਕਰਦੇ ਹਾਂ ਨਾ। ਪ੍ਰੇਮ ਕਰ ਬਾਣੀ ਦੇ ਨਾਲ, ਜਿਨ੍ਹਾਂ ਨੇ ਪ੍ਰੇਮ ਕੀਤਾ ਅੱਜ ਉਹਨਾਂ ਦੀਆਂ ਯਾਦਾਂ ਆਪਾਂ ਮਨਾ ਰਹੇ ਹਾਂ ਪਿਆਰਿਓ। ਉਹ ਬੜੇ ਮਹਾਂਪੁਰਖ, ਤੱਤਵੇ 'ਤੇ ਮਹਾਂਪੁਰਖ ਹੋਏ ਨੇ, ਉਹਨਾਂ ਦੀ ਹਿਸਟਰੀ ਵੀ ਹੈ, ਸਾਰਾ ਕੁਝ ਹੈ, ਵੀ ਬੜੇ ਕਮਾਈ ਵਾਲੇ ਸਨ। ਅਤੇ ਅਸੀਂ ਉਹਨਾਂ ਬਾਰੇ ਇੱਕ ਗੱਲ ਸੁਣਿਆ ਬਈ ਗੁਰੂ ਗ੍ਰੰਥ ਸਾਹਿਬ ਦੀ ਬੜੀ ਰਿਸਪੈਕਟ ਕਰਦੇ ਸੀ ਰਾਜਾ ਸਾਹਿਬ ਵਾਲੇ ਮਹਾਂਪੁਰਖ। ਅਤੇ ਸਤ ਸੰਗਤ ਜੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਰਿਸਪੈਕਟ ਕਰਦਾ ਹੈ ਨਾ, ਉਹਦੀ ਦੁਨੀਆ 'ਤੇ ਚੜ੍ਹਦੀ ਕਲਾ ਹੁੰਦੀ ਹੁੰਦੀ ਆ ਉਹ ਸਤਨਾਮ, ਉਹਦੀ ਚੜ੍ਹਦੀ ਕਲਾ ਹੁੰਦੀ ਹੁੰਦੀ ਆ ਦੁਨੀਆ 'ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਰਿਸਪੈਕਟ ਕਰਦਾ ਹੈ। ਅਤੇ ਵੱਧ ਤੋਂ ਵੱਧ ਕਰਿਆ ਕਰੋ। ਅਤੇ ਇੱਕ ਬੇਨਤੀ ਮੈਂ ਹੋਰ ਕਰਦੇ ਹਾਂ ਜਾਂਦਾ ਜਾਂਦਾ, ਬਈ ਜਿਹੜੀ ਕਿਰਤ ਹੈ ਨਾ, ਉਹ ਹੱਕ ਅਤੇ ਸੱਚ ਦੀ ਰੱਖਿਆ ਕਰੋ। ਕਿਰਤ ਦਾ ਬੜਾ ਵੱਡਾ ਅਸਰ ਬੱਚਿਆਂ 'ਤੇ ਹੁੰਦਾ ਹੈ। ਪੈਸਾ ਆ ਜਾਵੇਗਾ, ਬਰਕਤਾਂ ਨਹੀਂ ਪੈਣਗੀਆਂ, ਸ਼ਾਂਤੀ ਨਹੀਂ ਆਊਗੀ। ਸ਼ਾਂਤੀ ਤਾਂ ਮਹਾਰਾਜ ਦੀ ਬਾਣੀ 'ਤੇ ਵਿੱਚ ਹੈ, ਬਿਨਾਂ ਸੰਤੋਖ ਨਹੀਂ ਕੋ ਰਾਜੇ। ਮੈਂ ਜਾਂਦਾ ਜਾਂਦਾ ਸੁਣਾ ਦੇ ਹਾਂ ਬਈ, ਆਪਣੇ ਇੱਕ ਸੇਠ ਆਪਣੀ ਦੁਕਾਨ 'ਤੇ ਬੈਠਾ, ਸੌਦਾ ਤੋਲੇ ਜੀ, ਤੋਲਦਾ ਬੜਾ ਸੀਗਾ ਸੌਦਾ,
ਟੋਲੀ ਜਾਇਆ ਕਰੇ, ਉਹਦਾ ਮਿੱਤਰ ਆ ਗਿਆ, ਕਹਿੰਦਾ ਕਿੱਦਾਂ ਵੀ ਸੁਣਾ ਕਾਰੋਬਾਰ ਕਿੱਦਾਂ, ਹੁਣ ਪੁੱਛਦੇ ਹਾਂ ਜਦੋਂ ਜਾਂਦੇ ਹਾਂ। ਉਹ ਕਹਿੰਦਾ ਵੀ ਕਾਰੋਬਾਰ ਠੀਕ ਹੈ, ਕਹਿੰਦਾ ਉਦਾਸ ਬੜਾ ਹੈ, ਇੰਨਾ ਗਾਹਕ ਆਉਂਦਾ ਤੇਰੇ ਕੋਲ। ਕਹਿੰਦਾ ਗਾਹਕ ਵੀ ਬੜੇ ਆਉਂਦੇ ਨੇ ਬਈ, ਟਾਈਮ ਵੀ ਬੜਾ ਦਿੰਦਾ, ਸਵੇਰ ਤੋਂ ਹੀ ਆ ਜਾਂਦਾ, ਸ਼ਾਮਾਂ ਨੂੰ ਹਨੇਰੇ ਹੋਏ ਜਾਂਦਾ ਹਾਂ, ਪਰ ਬਰਕਤ ਨਹੀਂ ਪੈਂਦੀ ਕੰਮ ਜਾ ਕੋ, ਸਤਨਾਮ ਬਰਕਤ ਨਹੀਂ ਪੈਂਦੀ, ਮਾਇਆ ਬੜੀ ਆਉਂਦੀ ਹੈ, ਜਾਂਦੀ ਪਤਾ ਨਹੀਂ ਕਿੱਥੋਂ ਨੂੰ ਹੈ। ਉਹ ਕਹਿੰਦਾ ਚੱਲ ਭਾਈ, ਆਪਣੇ ਆ ਲੱਗ ਗਈ, ਮਹਾਂਪੁਰਖਾਂ ਦੇ ਦੀਵਾਨ ਸੱਜਦੇ ਨੇ, ਬੜੇ ਰਸੀਏ ਨੇ, ਬਾਣੀ ਦੀਆਂ ਬਰਸ਼ਾਰਾਂ ਲਾ ਰਹੇ ਨੇ, ਆਪਾਂ ਚਲੋ ਉਹਨਾਂ ਦੇ ਨਾਲੇ ਦੀਵਾਨ ਅਟੈਂਡ ਕਰਦੇ ਹਾਂ, ਨਾਲੇ ਬਾਣੀ ਦੀ ਕੋਈ ਗੱਲ ਸੁਣਦੇ ਹਾਂ, ਨਾਲੇ ਮਹਾਂਪੁਰਖਾਂ ਨਾਲ ਬਚਨ ਕੋਈ ਸਾਂਝਾ ਕਰਦੇ ਹਾਂ, ਪੁੱਛਦੇ ਹਾਂ ਵੀ ਗੱਲ ਕੀ ਹੈ। ਮਹਾਂਪੁਰਖਾਂ ਕੋਲ ਚਲੇ ਗਏ, ਦੀਵਾਨ ਸੁਣੇ, ਬੜਾ ਆਨੰਦ ਬਣਿਆ, ਬਾਣੀ ਦੀ ਗੱਲਾਂ ਹੋ ਰਹੀਆਂ ਨੇ ਅਤੇ ਗੁਰੂ ਦੀ ਹਜ਼ੂਰੀ 'ਚ ਹੈ, ਅਤੇ ਮਹਾਂਪੁਰਖਾਂ ਤੋਂ ਬਚਨ, ਬਾਬਾ ਜੀ ਬਈ ਕਮਾਈ ਬੜੀ ਕਰਦੇ ਆ, ਆਉਂਦੀ ਵੀ ਹੈ, ਜਾਂਦੇ ਪਤਾ ਨਹੀਂ ਕਿੱਥੇ ਨੂੰ ਹੈ, ਸਮਝ ਨਹੀਂ ਆਉਂਦੀ, ਬਰਕਤ ਨਹੀਂ, ਸ਼ਾਂਤੀ ਨਹੀਂ ਹੈਗੀ। ਅਤੇ ਬੜੇ ਕਮਾਈ ਵਾਲੇ ਸੀ ਮਹਾਂਪੁਰਖ, ਉਹ ਕਹਿੰਦੇ ਪੂਰਾ ਤੋਲਿਆ ਕਰ, ਆਖੋ ਸਤਨਾਮ, ਕਹਿੰਦੇ ਪੂਰਾ ਤੋਲਿਆ ਕਰ। ਉਹਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਜਦੋਂ ਇਹ ਗੱਲ ਕਹੀ, ਕਹਿੰਦਾ ਇਹਨਾਂ ਨੂੰ ਕਿੱਦਾਂ ਪਤਾ ਚੱਲ ਗਿਆ ਮੈਂ ਘੱਟ ਤੋਲਦਾ ਹਾਂ, ਇਹਨਾਂ ਨੂੰ ਕਿੱਦਾਂ ਪਤਾ ਚੱਲ ਗਿਆ ਘੱਟ ਤੋਲਦਾ ਸੀ ਕਿਤੇ। ਕਹਿੰਦਾ ਮਹਾਂਪੁਰਖ, ਉਹ ਬਈ ਮੇਰੇ ਤੋਂ ਗਲਤੀ ਹੋ ਗਈ, ਇੱਕ ਬੰਦਾ ਗਲਤੀ ਕਰਦਾ ਮੰਨਦਾ ਹੀ ਨਹੀਂ, ਕਹਿੰਦਾ ਤੁਹਾਨੂੰ ਕੀ ਸਬੂਤ ਹੈ ਮੇਰੇ ਤੋਂ ਗਲਤੀ ਹੋਈ ਹੈ। ਉਹ ਕਹਿੰਦਾ ਮਹਾਂਪੁਰਖ, ਉਹ ਗਲਤੀ ਹੋ ਗਈ, ਵਾਕਿਆ ਮੈਂ ਘੱਟ ਤੋਲਦਾ, ਮੈਂ ਆਪਣੀ ਬੱਟਿਆਂ ਦੇ ਵਿੱਚ ਹੇਰਾਫੇਰੀ ਕੀਤੀ ਹੋਈ ਹੈ। ਕਹਿੰਦੇ ਪਿਆਰਿਆ, ਤਾਂ ਹੀ ਤੈਨੂੰ ਕਹਿੰਦੇ ਪੂਰਾ ਤੋਲਿਆ ਕਰ। ਫਿਰ ਉਹਨੇ ਬਚਨ ਕਮਾ ਲਿਆ, ਬਚਨ ਕਮਾਇਆ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਆ ਕਹਿ ਲਓ। ਹਾਂਜੀ, ਉਹ ਬਚਨ ਕਮਾਇਆ, ਉਹਨੇ ਆਪਣੀ ਦੁਕਾਨ 'ਤੇ ਆਇਆ, ਹੁਣ ਦੁਕਾਨ ਤੋਂ ਕੋਈ ਮੇਰੇ ਵਰਗਾ ਸੌਦਾ ਲੈਣ ਆਉਂਦਾ ਹੈ, ਹਾਂਜੀ ਸੇਠ ਜੀ ਆ ਸੌਦਾ ਚਾਹੀਦਾ ਹੈ, ਉਹ ਕਹਿੰਦਾ ਆਪੇ ਤੋਲਾ ਕੋ ਸਤਨਾਮ, ਆਪੇ ਤੋਲਾ, ਬੱਟੇ ਚੇਂਜ ਕਰਤੇ, ਜੇ ਕੋਈ ਇੱਕ ਦੋ ਮੁੱਠੀਆਂ ਵੱਧ ਵੀ ਪਾ ਜਾਂਦਾ ਹੈ ਨਾ, ਉਹ ਕਿਸੇ ਨੂੰ ਕਹਿੰਦਾ ਨਹੀਂ, ਸਾਰੇ ਚਰਚਾ ਹੋਣ ਲੱਗ ਪਈ। ਜਿਹੜਾ ਕੋਈ ਚੰਗਾ ਕਰਦਾ ਫਿਰ ਉਹਦੀ ਵਡਿਆਈਆਂ ਵੀ ਹੁੰਦੀਆਂ ਨੇ। ਰਸਤੇ 'ਚ ਨਦੀ ਸੀ, ਨਦੀ ਤੋਂ ਪਾਰ ਵੀ ਲੋਕ ਉਹਤੋਂ ਸੌਦਾ ਲੈਣ ਆਉਣ ਲੱਗ ਪਏ, ਬੜੀ ਮਾਰਕੀਟ ਬਣ ਗਈ, ਉਹਦੀ ਛੋਟੀ ਜਿਹੀ ਦੁਕਾਨ ਵੱਡੀ ਥੋਕ ਦੀ ਦੁਕਾਨ 'ਚ ਤਬਦੀਲ ਹੋ ਗਈ, ਅਤੇ ਇੰਨੀ ਬਰਕਤ ਪਈ, ਉਹਨੇ ਤੱਕੜੀ ਦੇ ਬੱਟੇ ਵੀ ਸੋਨੇ ਦੇ ਬਣਾ ਲਿਆ ਕੋ ਸਤਨਾਮ। ਅਤੇ ਇੱਕ ਦਿਨ ਕਹਿੰਦਾ ਵੀ ਚਲੋ ਆਪਾਂ ਧੰਨਵਾਦ ਕਰੀਏ ਮਹਾਂਪੁਰਖਾਂ ਕੋਲ ਚੱਲੀਏ, ਧੰਨਵਾਦ ਕਰਨ ਗਿਆ ਮਹਾਂਪੁਰਖ, ਵੀ ਤੁਸੀਂ ਬਚਨ ਕੀਤਾ ਸੀ, ਆਪਾਂ ਹੁਣ ਪੂਰਾ ਤੋਲਦੇ ਹਾਂ। ਉਹ ਕਹਿੰਦੇ ਵੀ ਚੰਗਾ, ਪੂਰਾ ਤੋਲਿਆ ਕਰ, ਹੇਰਾਫੇਰੀ ਨਹੀਂ ਕਿਸੇ ਨਾਲ ਕਰਨੀ, ਬਸ ਪੂਰਾ ਤੋਲਿਆ ਕਰ, ਬਾਣੀ ਪੜ੍ਹਿਆ ਕਰ। ਕਹਿੰਦਾ ਮਹਾਂਪੁਰਖ, ਹੋਰ ਬਚਨ ਕੋਈ? ਉਹ ਕਹਿੰਦੇ ਫਿਰ ਉਹ ਤਾਂ ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪ੍ਰਵਾਹ ਨਾਹੀਂ ਕਿਸੇ ਕਿਹੜੀ ਬਾਹ ਸੱਚੇ ਨਾਹੀਂ, ਮਹਾਂਪੁਰਖਾਂ ਦਾ ਬਚਨ। ਉਹ ਕਹਿੰਦੇ ਕਹਿੰਦਾ ਤੱਕੜੀ ਦੇ ਬੱਟੇ ਵੀ ਹੁਣ ਤਾਂ ਸੋਨੇ ਦੇ ਬਣ ਗਏ, ਕਹਿੰਦੇ ਸੋਨੇ ਦੇ ਬਣਾ ਲੈ। ਕਹਿੰਦਾ ਜੀ ਹਾਂ। ਕਹਿੰਦੇ ਚੱਕ ਕੇ ਨਦੀ ਸੁੱਟਦੇ ਆ ਕੋ ਸਤਨਾਮ। ਕਹਿੰਦਾ ਮਹਾਂਪੁਰਖ, ਉਹ ਬੜੀ ਮਿਹਨਤ ਕੀਤੀ ਹੈ, ਕਿਹਦਾ ਸਿੱਟਣ ਨੂੰ? ਕਹਿੰਦਾ ਚਲੋ ਜੀ ਬਚਨ ਕਮਾ ਲੈਂਦੇ ਹਾਂ। ਉਹਨੇ ਚੱਕ ਕੇ ਨਦੀ 'ਚ ਸੁੱਟ ਦਿੱਤੇ ਬੱਟੇ, ਜਦੋਂ ਸੁੱਟ ਦਿੱਤੇ ਨਾ, ਨਦੀਓਂ ਪਾਰ ਵੀ ਲੋਕ ਆਉਂਦੇ ਸੀ ਸੌਦਾ ਲੈਣ, ਧੁੱਪ ਦੀ ਲਿਸ਼ਕਾਰ ਪੈ ਰਹੀ ਹੈ, ਪਾਣੀ ਬੜਾ ਸਾਫ਼ ਸੀ, ਕੁਝ ਚਮਕਦੀ ਚੀਜ਼ ਦਿਖੀ, ਉਹਨਾਂ ਚੁੱਕਿਆ ਕੀ ਹੈ? ਤੱਕੜੀ ਹੈ, ਬੱਟੇ ਨੇ। ਉਹ ਕਹਿੰਦੇ ਤਾਂ ਭਲੇ ਸੇੜਦੇ ਆ, ਕੋਈ ਲੱਗਦਾ ਚੋਰੋ ਚੱਕਾ ਇੱਥੇ ਸੁੱਟ ਗਿਆ ਪ੍ਰਸ਼ਾਸਨ ਦੇ ਡਰ ਤੋਂ, ਵੀ ਆਪਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਲੈ ਕੇ ਚਲੇ ਗਿਆ ਸੇੜਦੇ ਕੋਲ, ਜਦੋਂ ਪਹੁੰਚੇ ਨਾ ਸੇੜਦੇ ਕੋਲ, ਸੇਠ ਕਹਿੰਦਾ ਤੁਹਾਨੂੰ ਕਿੱਥੋਂ ਮਿਲੇ ਹੈ? ਕਹਿੰਦਾ ਜੀ ਨਦੀ 'ਚੋਂ ਮਿਲੇ ਆ। ਕਹਿੰਦਾ ਫੜਾਓ ਮੇਰੇ ਹੀ ਹੈ। ਉਹ ਫਿਰ ਲੈ ਕੇ ਚਲਿਆ ਗਿਆ ਮਹਾਂਪੁਰਖਾਂ ਕੋਲ। ਕਹਿੰਦਾ ਬਾਬਾ ਜੀ ਮੈਂ ਤਾਂ ਤੁਹਾਡਾ ਬਚਨ ਮੰਨ ਲਿਆ ਸੀ, ਪਹਿਲਾਂ ਵੀ ਮੰਨਿਆ, ਹੁਣ ਵੀ ਮੈਂ ਤਾਂ ਨਦੀ ਸੁੱਟ ਦਿੱਤੇ ਸੀਗੇ, ਇਹ ਫਿਰ ਮੇਰੇ ਕੋਲ ਵਾਪਸ ਆ ਗਏ। ਕਹਿੰਦੇ ਤੈਨੂੰ ਇਹੀ ਗੱਲ ਸਮਝਾਉਣੀ ਸੀ, ਹੱਕ ਅਤੇ ਸੱਚ ਦੀ ਕਮਾਈ ਨਦੀਆਂ ਚੀਰ ਕੇ ਵੀ ਆ ਜਾਂਦੀ ਆ ਕੋ ਸਤਨਾਮ, ਅਤੇ ਹੱਕ ਦੀ ਕਮਾਈ ਕਰਿਆ ਕਰ ਪਿਆਰਿਆ, ਕੋਈ ਵੀ ਹੈ ਹੱਕ ਦੀ ਕਮਾਈ ਕਰੋ, ਨਜਾਇਜ਼ ਨਹੀਂ ਕਮਾਈ ਕਰਨੀ ਕਿਸੇ ਨੇ ਵੀ, ਅਤੇ ਮਹਾਰਾਜ ਉਹ 'ਚ ਬਰਕਤਾਂ ਪਾਉਂਦੇ ਨੇ। ਸੋ ਪਿਆਰਿਓ, ਮਹਾਰਾਜ ਕਹਿੰਦੇ ਆਵਨ ਜਾਨ ਇੱਕ ਖੇਲ ਬਣਾਇਆ, ਆਉਣਾ ਜਾਣਾ ਲੱਗਿਆ ਰਹਿੰਦਾ ਹੈ, ਪਰ ਗੁਰੂ ਵਾਲਾ ਬਣ ਕੇ ਜਾ, ਤੇਰਾ ਜੀਵਨ ਸਫਲਾ ਹੋ ਜਾਵੇਗਾ, ਗੁਰੂ ਦੇ ਪੂਰਨਿਆਂ 'ਤੇ ਚੱਲ। ਅਤੇ ਮਹਾਰਾਜ ਕਹਿੰਦੇ ਕਹੋ ਨਾਨਕ ਗੁਰਪੂਰਾ ਭੇਟੇ, ਉਹ ਆਵਨ ਜਾਨ ਰਹੇ, ਪੂਰੇ ਗੁਰੂ ਦੀ ਸ਼ਰਨ ਵਿੱਚ ਆ ਜਾ। ਕਹੋ ਨਾਨਕ ਗੁਰ ਪੂਰਾ ਭੇਟਿਓ, ਕਹੋ ਨਾਨਕ ਗੁਰ ਪੂਰਾ ਭੇਟਿਓ, ਆਵਨ ਜਾਨ ਰਹੇ, ਆਵਨ ਜਾਨ ਰਹੇ,
अवन जान रहे, अवन जान रहे, अवन जान रहे, अवन जान रहे। जब ते शरण तुम्हारी तब ते दुख गए, जब ते शरण तुम्हारी आए तब ते दुख गए, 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 तब ते दुख गए। जब ते शरण तुम्हारी आए तब ते दुख गए, जब ते शरण तुम्हारी आए गए, तब ते दुख गए। सो इतनी सेवा प्रवान कीर्तन करद्या पासों हुई भुलों की खेवा सत्संग बख्शन योग है। बहुत धन्यवाद है प्रबंधकों का जिन्होंने संगतान के दर्शन करवाए ने। कोटानकोट धनवाद साहब श्री गुरु ग्रंथ साहब जी का, महापुरुखों का जिन्ह के स्थानों पर आप जी आनंद रूपी सोमे में नंदी बरखा मान रहे हो। सो आओ अगला प्रोग्राम बड़ा ही सुहावना आने वाला है। ज्ञानी हरपाल सिंह जी बहुत ही प्यार वाले विद्वान आप जी की हजूरी च पहुँच चुके हैं। गुरु की बाणी के नाल प्रवचना नाल आप जी निहाल करनगे। इतनी सेवा प्रवान बैठो सज के आखो गज के वाहेगुरु जी का खालसा वाहेगुरु जी की फतेह।